फिलौर विखे नशे की ओवरडोज नाल हुई नौजवान की मौत। पंजाब सरकार वालों नशे के खिलाफ विशेष मुहिम बिढ़ी हुई है। जिस लई पंजाब के मुख्यमंत्री भगवंत सिंह मान वालों पुलिस के उच्च अधिकारियों को नशा खत्म करने की सख्त हदायतें दी हुई हैं। आम आदमी पार्टी की सरकार नू बने हुए एक साल के करीब का समा हो चुका है, पर अज भी पंजाब के नौजवान नशे की भेट चढ़ रहे हैं। इस तरह का मामला फिलौर के मोहल्ला ऋषि नगर में देखने मिलया है, जिथे एक नौजवान की नशे की ओवरडोज नाल मौत हो जाने की खबर मिली है। इस संबंधी जानकारी देते हुए कौंसलर राकेश कालिया ते गोल्डी नाहर ने दस्या कि उक्त नौजवान जिसका नाम विशु है उसकी उम्र तकरीबन 18 साल है, उसकी नशे की ओवरडोज नाल मौत हो गई है। उन्होंने कहा कि साढ़े महल्ले दिन रात शरेआम नशा बिक रहा है, जिथे स्कूल के बच्चे भी नशा लेके जाते हैं। उन्होंने कहा कि इस संबंधी प्रशासन को कुछ नहीं पता। उन्होंने कहा कि अगर प्रशासन ने नशा बेचने वाले के खिलाफ सख्त कार्रवाई ना की तो असी संघर्ष करने लिए मजबूर होवेंगे। उन्होंने कहा कि सानू अपने नौजवानों और बच्चों को बचाने लिए कुछ भी करना पिया तो करांगे। मृतक नौजवान की लाश सिविल अस्पताल फिलौर विखे पोस्टमार्टम लिए पहुँचा दी गई है। इस संबंधी SHO सुरेंद्र कुमार नाल गल की तो उन्होंने कहा कि मामले की जाँच करने उपरंत दोषियों के खिलाफ कार्रवाई की जाएगी। मैडम की नाम थोड़ा? मेरा नाम किरण है। अच्छा किरण है जी। अच्छा पता लगा भी जिहड़ा कि थोड़ा बच्चा सीगा 19 साल दा राती उहदी डैथ होई आ, ओह किदां होई हैगी आ? सर पिछली गली एक घर दे विच बैठा सी नशा करके, तां मतलब उत्थे बेच दे वी आ, उत्थे डैथ होई आ। अच्छा किन्ना दे घर बैठा है, कोई नाम पता उहनां दा कुछ? हां जी चिंटू दे घर बैठा सी। चिंटू दे घर बैठा सी। हां जी। ओ की नशा नुशा बेचदा की करदा सी ओ? हां जी हां जी नशा बेचदा वा, सारे पींदे वी उत्थे बैठ के। ओके पींदे वी आ ना? हां जी। ते सानू ये भी पता लगा सी भी जदों तुहाडा बच्चे दा कोई इदां दा हैपन होया कि उहने कोई नशे नुशे दा इंजैक्शन वगैरा लाया सी, इदां दा कुछ पता लगा तुहानू कुछ? नहीं सर इंजैक्शन वगैरा तां नहीं मैनूं लगदा कि लगाया सीगा, पर पता नहीं हुण उत्थे की होया वा कमरे च उत्थे। ओके ते जिहड़ा तुहाडा बच्चा पहला भी उहदे घर जांदा सी कदे? हां जी पहलों भी जांदा सीगा, मैं हुण किन्ने दिन हो गए सीगे 15-20 दिन मना कीता होया सीगा उहनूं जाण तों। ओके ते कल मैं थोड़े किसी काम च बिजी सी तां कल फिर चले गया। अच्छा जी। हाँ जी। ते थानू कितना पता लगा भी ये बच्चे डैथ हो चुकी है, कितना बच्चा है? खुद ही आया सी मुंडा दसन घरे सारे। अच्छा जिन्हां दे घरे बैठा सी चिड्डू घरे ओह खुद दसन आया हो? हाँ जी खुद दसन आया सी। अच्छा की किया उहने आण के थानू? मैं घर नहीं सी, इहदे चाचू सी, उहने कहा कि गुड्डू कुछ बोलदा नहीं पिया, उहनू चक के लिया। ओके ते जदों बच्चे दा थानू पता लगा ओह उत्थे एट दी स्पॉट ते डैथ हो गई सी जां हॉस्पिटल जाके हुई है? ਡਾਕਟਰ ਕਹਿੰਦੇ ਡੈਥ ਤਾਂ 2 ਘੰਟੇ ਦੀ ਹੋਈ ਪਈ ਆ। ਤੁਸੀਂ ਲਗਾਇਆ ਉਹਨੂੰ ਹਸਪੀਟਲ ਨਾ? ਹਾਂਜੀ। ਓਕੇ ਅਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੁਣ ਕੋਈ? ਅਜੇ ਤਾਂ ਫਿਲਹਾਲ ਕੋਈ ਨਹੀਂ ਕੀਤੀ ਕੰਪਲੇਂਟ। ਸਾਨੂੰ ਪਤਾ ਲੱਗਾ ਵੀ ਜਿਹੜੇ ਚਿੰਟੂ ਹੈਗਾ ਉਹਦੇ ਘਰ ਪੁਲਿਸ ਨੇ ਛਾਪਾ ਵੀ ਮਾਰਿਆ ਹੈਗਾ, ਉੱਥੋਂ ਕੋਈ ਸਰਿੰਜਾਂ ਵਗੈਰਾ ਕਵਰ ਹਾਂਜੀ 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 ਕੋਈ ਸਰਿੰਜਾਂ ਵਗੈਰਾ ਚੱਕੀਆਂ ਉੱਥੋਂ ਹੋਣਗੇ ਨਾ ਨਸ਼ੇ ਦੀਆਂ? ਹਾਂਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ? ਸਾਨੂੰ ਇਨਸਾਫ ਚਾਹੀਦਾ ਸਰ, ਇੱਥੋਂ ਨਸ਼ਾ ਬੰਦ ਹੋਵੇ ਅਤੇ ਬਾਕੀਆਂ ਦੀ ਵੀ ਜ਼ਿੰਦਗੀ ਬਚ ਸਕੇ। ਠੀਕ ਆ ਅਤੇ ਇਹ ਤੁਹਾਡੇ ਮਹੱਲੇ 'ਚ ਹੋਰ ਵੀ ਕੋਈ ਨਸ਼ਾ ਨੁਸ਼ਾ ਕਰਦਾ ਜਾਂ ਵੇਚਦੇ ਹੈਗੇ? ਵੇਚਦੇ ਵੀ ਆ, ਕਰਦੇ ਵੀ ਆ ਬਹੁਤ ਜ਼ਿਆਦਾ। ਓਕੇ ਠੀਕ। ਮੈਮ ਨੀਤੂ ਤੁਸੀਂ ਨਗਰ ਕੌਂਸਲ ਦੇ ਸਾਬਕਾ MC ਹੋ, ਅੱਜ ਤੁਹਾਡੇ ਮਹੱਲੇ ਵਿੱਚ ਬਹੁਤ ਵੱਡਾ ਹੈਪਨ ਹੋਇਆ, ਇੱਕ 19 ਸਾਲ ਦਾ ਜਿਹੜਾ ਨੌਜਵਾਨ ਹੈਗਾ ਉਹ ਨਸ਼ੇ ਨੇ ਆਪਣੀ ਗੋਸ਼ ਵਿੱਚ ਲੈ ਲਿਆ ਹੈਗਾ। ਕੀ ਤੁਸੀਂ ਇਸ 'ਤੇ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਜਿਹੜਾ ਮਹੱਲੇ ਵਿੱਚ ਕੋਈ ਨਸ਼ਾ ਇੱਦਾਂ ਦਾ ਵਿਕਦਾ ਹੈਗਾ, ਇਹ ਬੱਚੇ ਨਸ਼ਾ ਲਿਆਉਂਦੇ ਕਿੱਥੋਂ ਹੈਗੇ ਆ? ਲਿਆਉਂਦੇ ਆ ਇਹ ਤਾਂ ਨਹੀਂ ਪਤਾ, ਪਰ ਵਿਕਦਾ ਬਹੁਤ ਆ, ਪੀਂਦੇ ਵੀ ਆ, ਬਾਹਰੋਂ ਵੀ ਮੁੰਡੇ ਆਉਂਦੇ ਆ। ਅਸੀਂ ਜੇ ਮਨਾ ਕਰਦੇ ਤਾਂ ਸਾਨੂੰ ਪਤਾ ਹੀ ਆ ਤੁਹਾਡਾ, ਤੁਹਾਨੂੰ ਵੀ ਕੀ ਹਾਲ ਕਰਦੇ ਆ, ਸਾਡਾ ਗਾਲਾ ਗਲੋਚ ਕਰਦੇ ਆ, ਮਾਵਾਂ ਵੀ ਨਹੀਂ ਸਾਡੀ ਸਪੋਰਟ ਕਰਦੀਆਂ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤਾਂ ਕਹਿੰਦੇ ਇਹ ਤੁਹਾਡੇ ਪੱਲਿਓ ਪੀਂਦੇ ਆ। ਓਕੇ ਅਸੀਂ ਜਿੱਦਾਂ ਤੁਸੀਂ ਪਹਿਲਾਂ ਵੀ ਇੱਕ ਨਸ਼ੇ ਦੇ ਖਿਲਾਫ ਤੁਸੀਂ ਆਵਾਜ਼ ਉਠਾਈ ਸੀ, ਉਸ ਵਿੱਚ ਕਾਫੀ ਪੁਲਿਸ ਨੇ ਇੱਥੇ ਛਾਪੇ ਛੁਪੇ ਵੀ ਮਾਰੇ ਸੀਗੇ, ਉਸ ਵਿੱਚ ਨਸ਼ਾ ਤਸਕਰ ਜਾਂ ਨਸ਼ਾ ਵੇਚਣ ਵਾਲੇ ਨਹੀਂ ਕਵਰ ਹੋਏ ਸੀ। ਲੇਕਿਨ ਹੁਣ ਜਿੱਦਾਂ ਬੱਚਿਆਂ ਦੀਆਂ ਡੈਥ ਹੋ ਰਹੀ ਆ ਜਾਂ ਬੱਚੇ ਜ਼ਿਆਦਾ ਨਸ਼ੇ ਵਿੱਚ ਲਿਪਤ ਹੋ ਰਹੇ ਆ, ਠੀਕ ਆ ਨਾ, ਉਸ ਵਿੱਚ ਤੁਹਾਡੇ ਜਿਹੜੇ ਮਹੱਲਾ ਵਾਸੀ ਆ ਤੁਹਾਡੀ ਕੋਪਰੇਟ ਕਰਦੇ ਆ ਜਾਂ ਨਹੀਂ ਕਰਦੇ? ਦੇਖੋ ਹੁਣ ਤਾਂ ਕਰਨਗੇ ਹੀ, ਅਸੀਂ ਤਾਂ ਇਹ ਚਾਹੁੰਦੇ ਕਿ ਇੱਥੋਂ ਨਸ਼ਾ ਖਤਮ ਹੋਵੇ, ਤਾਂ ਕਿ ਹੁਣ ਜੇ ਇੱਕ ਬੱਚਾ ਗਿਆ ਹੋਰਾਂ ਦੀ ਸੇਫਟੀ ਹੋਵੇ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਸਾਡੇ ਮਹੱਲੇ 'ਚ ਬਿਲਕੁਲ ਨਸ਼ਾ ਨਾ ਵਿਕੇ ਤਾਂ ਨਾ ਕੋਈ ਪੀਣ ਬੱਚੇ। ਓਕੇ ਜਿੱਦਾਂ ਇਹ ਇੱਕ 19 ਸਾਲ ਦਾ ਨੌਜਵਾਨ ਜਿਹੜਾ ਨਸ਼ੇ ਦੀ ਗੋਸ਼ ਵਿੱਚ ਗਿਆ ਹੈਗਾ, ਤੁਸੀਂ ਕਦੇ ਤੁਹਾਡਾ ਘਰ ਲੱਗ ਹੈਗਾ, ਤੁਸੀਂ ਕਦੇ ਦੇਖਿਆ ਸੀ ਬੱਚਾ ਪਹਿਲਾਂ ਨਸ਼ਾ ਪੀਂਦਾ ਜਾਂ ਇਹਨਾਂ ਦੇ ਮਾਪਿਆਂ ਨੂੰ ਕੁਛ ਤੁਸੀਂ ਇਤਲਾਹ ਦਿੱਤੀ ਹੋਵੇ ਤੁਹਾਡਾ ਬੱਚਾ ਆਹ ਕੰਮ ਕਰਦਾ ਹੈਗਾ? ਹਾਂਜੀ ਦੇਖਿਆ ਸੀ, ਬਹੁਤ ਸਮਝਾ ਕੇ ਵੀ ਗਏ ਹਾਂ ਅਸੀਂ ਇਹਨਾਂ ਨੂੰ। ਅੱਛਾ
ਮੰਮੀ ਕਲਪਦੀ ਸੀ ਪਰ ਉਹ ਕਰੇ ਕੀ ਹੁਣ ਉਹ ਘਰਾਂ ਦਾ ਕੰਮ ਕਰਕੇ ਬੱਚੇ ਪਾਲਦੀ ਸੀ ਓਕੇ ਠੀਕ ਆ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਕਿ ਸਾਡੇ ਨਸ਼ਾ ਬੰਦ ਕੀਤਾ ਜਾਵੇ ਤਾਂ ਕਿ ਹੋਰ ਬੱਚਿਆਂ ਦੀ ਜ਼ਿੰਦਗੀ ਬਚੇ ਠੀਕ ਆ ਜਿੱਦਾਂ ਗੁੱਡੂ ਦੀ ਮੰਮੀ ਨੇ ਦੱਸਿਆ ਵੀ ਮੇਰੇ ਮਹੱਲੇ ਵਿੱਚ ਨਸ਼ਾ ਵਿਕਦਾ ਵੀ ਆ ਛੋਟੇ ਛੋਟੇ ਬੱਚੇ ਜਿਹੜੇ ਸ਼ਰਿਆਮ ਨਸ਼ਾ ਵੇਚਦੇ ਆ ਔਰ ਪੀਂਦੇ ਵੀ ਨਜ਼ਰ ਆਉਂਦੇ ਹੈਗੇ ਆ ਠੀਕ ਆ ਨਾ ਉਹ ਕਿੰਨੀ ਕੁ ਸੱਚਾਈ ਹੈਗੀ ਉਹ ਇਹ ਸੱਚਾਈ ਹੈਗੀ ਬਿਲਕੁਲ ਸੱਚ ਆ ਇੱਥੇ ਕਈ ਮਾਵਾਂ ਇੱਦਾਂ ਦੀਆਂ ਬੈਠੀਆਂ ਜਿਨ੍ਹਾਂ ਦੇ ਬੱਚੇ ਪੀਂਦੇ ਆ ਓਕੇ ਠੀਕ ਆ ਮਹੱਲੇ 'ਚੋਂ ਸਿਰਫ ਦੋ ਚਾਰ ਘਰ ਹੋਣਗੇ ਜਿਨ੍ਹਾਂ ਦੇ ਬੱਚੇ ਨਹੀਂ ਪੀਂਦੇ ਬਲਕਿ ਤਾਂ ਪੂਰਾ ਮਹੱਲੇ ਦੇ ਬੱਚੇ ਹੀ ਲੱਗੇ ਹੋਏ ਨਸ਼ੇ ਤੇ ਸਾਰੇ ਮਹੱਲੇ ਦੇ ਬੱਚੇ ਲੱਗੇ ਹੋਏ ਆ ਨਾ ਹਾਂਜੀ ਹਰ ਇੱਕ ਘਰ 'ਚੋਂ ਹਰ ਇੱਕ ਘਰ 'ਚ ਇੱਕ ਅੱਧਾ ਬੱਚਾ ਹੈਗਾ ਹੀ ਇੱਦਾਂ ਦਾ ਵੀ ਜਿਹੜਾ ਪੀਂਦਾ ਆ ਠੀਕ ਆ ਵੇਚਣ ਵਾਲੇ ਕਿੰਨੇ ਘਰ ਆ ਤੁਹਾਡੇ ਕੋਲ ਨੇ ਇਹ ਤਾਂ ਪਤਾ ਨਹੀਂ ਵੀ ਕਿੱਥੇ ਵਿਕਦਾ ਅਸੀਂ ਤਾਂ ਪੀਂਦਿਆਂ ਨੂੰ ਦੇਖਦੇ ਵੀ ਬੱਚੇ ਪੀਤੇ ਹੋਏ ਹੁੰਦੇ ਆ ਠੀਕ ਠੀਕ ਬਾਹਰੋਂ ਵੀ ਕੋਈ ਖਰੀਦਣ ਆਉਂਦੇ ਨਾ ਸ਼ਾਇਦ ਇੱਥੇ ਹਾਂਜੀ ਆਉਂਦੇ ਆ ਠੀਕ ਆ ਜੀ ਕੀ ਪ੍ਰਸ਼ਾਸਨ ਤੋਂ ਸਾਡੇ ਕੈਮਰੇ ਖਿਲਾ ਕੇ ਦੇਖ ਲਓ ਸਾਰਾ ਦਿਨ ਇੱਥੇ ਦੇਖੋ ਗਲੀਆਂ 'ਚ ਕਿੰਨੇ ਜਣੇ ਆਉਂਦੇ ਆ ਠੀਕ ਆ ਜੀ ਓਕੇ ਪੁਲਿਸ ਨੂੰ ਕਦੇ ਇਤਲਾਹ ਨਹੀਂ ਕੀਤੀ ਇਸ ਬਾਰੇ ਪੁਲਿਸ ਨੂੰ ਸਭ ਕੁਝ ਪਤਾ ਹੀ ਆ ਪੁਲਿਸ ਨੂੰ ਨਹੀਂ ਕਵਰ ਕਰਦੀ ਪੁਲਿਸ ਕੁਝ ਨਹੀਂ ਕਰਦੇ ਜੀ ਓਕੇ ਜਿੱਦਾਂ ਇੱਥੇ ਇੱਕ ਮਹੱਲੇ ਦੇ ਹੋਰ ਭਾਅ ਜੀ ਬੈਠੇ ਸੀ ਉਹਨੇ ਦੱਸਿਆ ਵੀ ਪੁਲਿਸ ਆਉਂਦੀ ਹੈਗੀ ਆ ਲੇਕਿਨ ਹਫ਼ਤਾ ਲੈਣ ਆਉਂਦੀ ਹੈਗੀ ਆ ਤੂੰ ਦੇਖੇ ਇੱਦਾਂ ਦੇ ਪੁਲਿਸ ਵਾਲੇ ਵੀ ਕੋਈ ਇੱਥੇ ਕੋਈ ਪੈਸੇ ਪੂਸੇ ਲੈਂਦੇ ਆ ਉਹਨਾਂ ਜਾਂ ਕੁਛ ਇੱਦਾਂ ਤਾਂ ਨਹੀਂ ਦੇਖਿਆ ਜਿਹੜੀ ਗੱਲ ਸੱਚ ਹੈ ਤਾਂ ਉਹੀ ਕਰਨੀ ਆ ਓਕੇ ਠੀਕ ਓਰਡੀਨਰ ਅੰਬੇਡਕਰ ਸਪੀਸ਼ਲ ਪੰਜਾਬ ਪ੍ਰਧਾਨ ਜਿਵੇਂ ਕਿ ਤੁਹਾਨੂੰ ਪਤਾ ਹੈ ਅੱਜ ਫਲੋਰ ਸ਼ਹਿਰ ਦੇ ਵਿੱਚ ਇੱਕ ਲੜਕਾ ਗੁੱਡੂ ਜਿਹਦੀ ਉਮਰ 18 ਸਾਲ ਸੀ ਉਹ ਅੱਜ ਇੱਥੇ ਓਵਰਡੋਜ਼ ਦੇ ਨਾਲ ਨਸ਼ੇ ਦੇ ਨਾਲ ਪੂਰਾ ਹੋ ਗਿਆ ਮਹੱਲੇ ਵਾਲੇ ਬੜੇ ਦੁਖੀ ਸੀ ਕਿ ਇੱਥੇ ਘਰ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ ਵਾ ਰਾਤ ਨੂੰ 12-12 ਇੱਕ ਵਜੇ ਤੱਕ ਚੱਲਦਾ ਨਸ਼ਾ ਵਾ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਫਲੋਰ ਸ਼ਹਿਰ ਦੇ ਵਿੱਚ ਅੱਤ ਦਾ ਨਸ਼ਾ ਹੋ ਰਿਹਾ ਵਾ ਜੇ ਪ੍ਰਸ਼ਾਸਨ ਨੇ ਨਾ ਇਹ ਪੂਰਾ ਕੀਤਾ ਤਾਂ ਅਸੀਂ ਇੱਥੇ ਸੰਘਰਸ਼ ਕਰਾਂਗੇ ਲੋਕਾਂ ਦੇ ਬੱਚੇ ਜਾਣ ਤੋਂ ਜਾ ਰਹੇ ਨੇ ਛੋਟੇ ਛੋਟੇ ਬੱਚੇ ਜੋ ਸਕੂਲਾਂ ਦੇ ਆ ਰਹੇ ਨੇ ਇੱਥੇ ਕਿਸੇ ਨੂੰ ਪ੍ਰਸ਼ਾਸਨ ਨੂੰ ਇਹ ਕੁਛ ਨਹੀਂ ਪਤਾ ਹੈਗਾ ਕਿ ਇੱਥੇ ਕੀ ਹੋ ਰਿਹਾ ਫਲੋਰ ਸ਼ਹਿਰ ਦੇ ਵਿੱਚ ਸ਼ਰੇਆਮ ਚੋਰੀਆਂ ਹੋ ਰਹੀਆਂ ਸ਼ਰੇਆਮ ਧੱਕਾ ਹੋ ਰਿਹਾ ਸ਼ਰੇਆਮ ਨਸ਼ਾ ਵਿਕ ਰਿਹਾ ਇਹ ਪ੍ਰਸ਼ਾਸਨ ਸੁੱਤਾ ਪਿਆ ਵਾ ਅਸੀਂ ਇਹ ਮੰਗ ਕਰਦੇ ਹਾਂ ਜੇ ਜਲਦ ਤੋਂ ਜਲਦ ਇਹਦੇ 'ਤੇ ਨੱਥ ਨਾ ਪਾਈ ਗਈ ਤਾਂ ਅਸੀਂ ਸੰਘਰਸ਼ ਕਰਾਂਗੇ ਇਹ ਮੁੰਡੇ ਕੋਈ ਆਪਸ ਦੇ ਵਿੱਚ ਬੈਠੇ ਸੀਗੇ ਕਿੰਨੀ ਕੁ ਲੜਕੇ ਦੀ ਏਜ ਸੀ ਇਹਦੀ 19 ਸਾਲ ਦੀ ਉਮਰ ਸੀ ਇਹਦੀ ਇੱਥੇ ਪਤਾ ਲੱਗਾ ਕਿ ਹੋਰ ਵੀ ਬੱਚੇ ਆਉਂਦੇ ਸੀ ਸਕੂਲਾਂ ਦੇ ਇੱਥੇ ਮਹੱਲੇ ਵਾਲਿਆਂ ਨੇ ਮੈਨੂੰ ਸ਼ਿਕਾਇਤ ਕੀਤੀ ਮੈਂ ਕੌਂਸਲਰ ਹਾਂ ਇੱਥੇ ਮਹੱਲੇ ਵਾਲਿਆਂ ਨੇ ਸ਼ਿਕਾਇਤ ਕੀਤੀ ਵੀ ਰਾਤ ਸਾਰੀ ਸਾਰੀ ਰਾਤ ਤੱਕ ਬੰਦੇ ਆਉਂਦੇ ਰਹਿੰਦੇ ਸੀ ਕੋਈ ਬੱਚੇ ਸਕੂਲਾਂ ਦੇ ਵੀ ਆਉਂਦੇ ਸੀ ਬਹੁਤ ਸਾਰੇ ਜਿਹੜਾ ਉਹ ਲੜਕਾ ਇੱਥੇ ਨਸ਼ਾ ਵੇਚਦਾ ਸੀ ਉਹਦਾ ਕੀ ਨਾਮ ਹੈਗਾ ਇਹ ਮੈਨੂੰ ਨਹੀਂ ਪਤਾ ਉਹ ਸਾਹਮਣੇ ਗਲੀ ਦੇ ਵਿੱਚ ਘਰ ਆ ਉੱਥੇ ਬੈਠੇ ਸੀ ਇਹ ਉੱਥੇ ਹੀ ਨਸ਼ੇ ਕਰਦੇ ਸੀ ਮੌਕੇ ਤੋਂ ਫਰਾਰ ਆ ਜੀ ਹੁਣ ਮੌਕੇ ਤੋਂ ਫਰਾਰ ਸਰ ਇੱਕ ਫਲੋਰ ਦਾ 19 ਸਾਲ ਦਾ ਨੌਜਵਾਨ ਇੱਕ ਜਿਹਦਾ ਨਾਂ ਗੁੱਡੂ ਹੈਗਾ ਉਹ ਨਸ਼ੇ ਦੀ ਭੇਂਟ ਚੜਿਆ ਹੈਗਾ ਸਰ ਤੁਸੀਂ ਮੈਂ ਖਿਆਲ ਉਸ ਕੇਸ ਦੀ ਤਬਦੀਸ਼ ਕਰ ਰਹੇ ਹੋ ਸਰ ਕੀ ਸਾਰਾ ਮਾਮਲਾ ਹੈਗਾ ਲੜਕੀ ਦੀ ਡੈਥ ਹੋ ਗਈ ਕਈ ਓਵਰਡੋਜ਼ ਕਰਕੇ ਹੋਈ ਸਰ ਇਸ ਬਾਰੇ ਤਾਂ ਕਹਿਣਾ ਇਸ ਸਟੇਜ 'ਤੇ ਮੁਸ਼ਕਲ ਆ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਨਾਲ ਫੋਰੈਂਸਿਕ ਜਿਹੜੀ ਹੈ ਉਹ ਵੀ ਆਪਣੇ ਆਟੋਪੋਸੀ ਕਰਾ ਰਹੇ ਹਾਂ ਪੋਸਟਮਾਰਟਮ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਆਪਾਂ ਇਹ ਕਲੈਰੀਫਿਕੇਸ਼ਨ ਕਰ ਸਕਦੇ ਹਾਂ ਜੀ ਬਾਕੀ ਜਿਹੜੀ ਜਾਂਚ ਜਾਰੀ ਹੈ ਅਤੇ ਸਰ ਅਸੀਂ ਉਹਨਾਂ ਦੇ ਘਰ ਵੀ ਗਿਆ ਸੀ ਲੜਕੇ ਦੇ ਜਿਹਦੀ ਡੈਥ ਹੋਈ ਆ ਉਹਦੀ ਮਦਰ ਨੇ ਵੀ ਕਿਹਾ ਹੈਗਾ ਕਿ ਮੇਰੇ ਇੱਥੇ ਮਹੱਲੇ ਦੇ ਵਿੱਚ ਛੋਟੇ ਛੋਟੇ ਬੱਚੇ ਨਸ਼ਾ ਵੇਚਦੇ ਵੀ ਨਜ਼ਰ ਆਉਂਦੇ ਆ ਅਤੇ ਪੀਂਦੇ ਖਾਂਦੇ ਵੀ ਨਜ਼ਰ ਆਉਂਦੇ ਹੈਗੇ ਆ ਅਤੇ ਸਰ ਪੁਲਿਸ ਉਹਦੇ ਬਾਰੇ ਕੀ ਕਰ ਰਹੀ ਹੈ ਦੇਖੋ ਲਗਾਤਾਰ ਅਸੀਂ ਸਾਡੀ ਜਿਹੜੀ ਇਹ ਜਾਂਚ ਜਾਰੀ ਹੈ ਅਤੇ ਇਸੇ ਹੀ ਮਹੱਲੇ ਦੇ ਵਿੱਚ ਆਸ ਪਾਸ ਦੇ ਵਿੱਚ ਪਿਛਲੇ 15-20 ਦਿਨ ਦੇ ਵਿੱਚ ਹੀ ਅਸੀਂ 5-6 ਜਿਹੜੇ ਹੈਗੇ ਆ ਨਸ਼ਾ ਵੇਚਣ ਵਾਲੇ ਉਹਨਾਂ ਉੱਤੇ ਐਫਆਈਆਰ ਕੀਤੀਆਂ ਜੀ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਫਿਰ ਸਾਰੇ ਲਈ ਨੁਕਸਾਨ ਆ ਅਤੇ ਸਰ ਇੱਕ ਉਹ ਜੇ ਇੱਕ ਲੜਕੇ ਦਾ ਨਾਮ ਲੈ ਰਿਹਾ ਚਿੰਟੂ ਨਾਮ ਦਾ ਲੜਕਾ ਜਿੱਥੇ ਸਾਰਾ ਹੈਪਨਡ ਹੋਇਆ ਉਹਦੇ ਘਰ ਅਤੇ ਉੱਥੇ ਸਰ ਤੁਸੀਂ ਕੀ ਕਾਰਵਾਈ ਕਰ ਰਹੇ ਹੋ ਤਫਤੀਸ਼ ਕਰ ਰਹੇ ਹਾਂ ਜਿਸ ਜੋ ਵੀ ਇਸ ਤਫਤੀਸ਼ ਦੇ ਵਿੱਚ ਜਿਸਦਾ ਵੀ ਨਾਮ ਸਾਹਮਣੇ ਆਊਗਾ ਉਸਦੇ ਖਿਲਾਫ਼ ਕਾਰਵਾਈ ਕਰਾਂਗੇ ਠੀਕ ਆ ਅਤੇ ਸਰ ਜਿਹੜਾ ਚਿੰਟੂ ਨਾਮ ਦਾ ਲੜਕਾ ਹੈਗਾ ਉਹਦੇ ਘਰ ਤੁਸੀਂ ਵੀ ਵਿਜ਼ਿਟ ਕੀਤੀ ਹੋਣੀ ਆ ਅਤੇ ਅਸੀਂ ਵੀ ਗਏ ਹੈਗੇ ਹਾਂ ਉੱਥੋਂ ਤੁਸੀਂ ਵੀ ਕੁਛ ਟਰਾਮਾ ਡੋਲ ਦੀਆਂ ਜਿਹੜੀਆਂ ਮੈਡੀਕਲ ਹੈਗੀ ਆ ਨਸ਼ਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਦੋਂ ਆਪਾਂ ਟ੍ਰੀਟਮੈਂਟ ਵਿੱਚ ਦਿੰਦੇ ਹੈਗੇ ਹਾਂ ਟਰਾਮਾ ਡੋਲ ਪੇਨ ਕਿਲਰ ਜਿਹੜੀਆਂ ਹੁੰਦੀਆਂ ਅਤੇ ਉਹ ਤੁਸੀਂ ਵੀ ਲੈ ਕੇ ਆਇਆ ਤਾਂ ਅਸੀਂ ਵੀ ਬਾਅਦ 'ਚ ਗਏ ਹਾਂ ਉੱਥੋਂ ਕਾਫ਼ੀ ਭਾਰੀ ਮਾਤਰਾ ਵਿੱਚ ਉੱਥੇ ਹਾਲੇ ਵੀ ਪੱਤੇ ਪਏ ਹੈਗੇ ਆ ਉਹਦੇ 'ਤੇ ਤੁਸੀਂ ਕੀ ਕਾਰਵਾਈ ਕਰੋਗੇ ਦੇਖੋ ਸਟ੍ਰਿਪਸ ਹੈਗੀਆਂ ਨੇ ਦੋ ਡਰੱਗ ਇੰਸਪੈਕਟਰ ਨਾਲ ਕਰਕੇ ਜੋ ਇੱਕ ਡਰੱਗ ਕੋਸਮੈਟਿਕ ਐਕਟ 'ਚ ਆਉਂਦੇ ਆ ਕਿਸ 'ਚ ਆਉਂਦੇ ਆ ਉਸਦੇ ਅਕੋਰਡਿੰਗ ਕਾਰਵਾਈ ਕਰਾਂਗੇ ਅਤੇ ਜਿਹੜੀ ਪੰਨੀਆਂ ਸਰ ਪਈਆਂ ਉੱਥੇ ਉਹ ਸਰਿੰਜਾਂ ਪਈਆਂ ਹੈਗੀਆਂ ਉਹ ਵੀ ਚੈੱਕ ਕਰ ਰਹੇ ਹਾਂ